ਦਿਵਿਆ ਦੱਤਾ ਬਹੁਤ ਹੀ ਸ਼ਰਾਰਤੀ ਕੁੜੀ ਸੀ ਤੇ ਮੇਰੀ ਸ਼ੁਰੂਆਤ ਹੋਈ ਸੀ ਲੁਧਿਆਣੇ ਵਿੱਚ ਐਂਡ ਕਨਵੈਂਟ ਸਕੂਲ 'ਚ ਪੜ੍ਹਦੀ ਸੀ ਤੇ ਬਹੁਤ ਸ਼ਰਾਰਤਾਂ ਦਾ ਤੇ ਸ਼ੌਕ ਸੀ ਲੇਕਿਨ ਸਟੇਜ 'ਤੇ ਰਹਿਣ ਦਾ ਬਹੁਤ ਸ਼ੌਕ ਸੀ ਤੇ ਅਮਿਤਾਭ ਬੱਚਨ ਦੇ ਸਟੈਪਸ ਕਰਨ ਦਾ ਬਹੁਤ ਸ਼ੌਕ ਸੀ। ਮੰਮੀ ਦੀਆਂ ਸਾੜੀਆਂ ਦੁਪੱਟੇ ਫਾੜ ਕੇ ਸ਼ੀਸ਼ੇ ਅੱਗੇ ਡਾਂਸ ਕਰਦੀ ਹੁੰਦੀ ਸੀ ਤੇ ਇੱਕ ਵਾਰ ਸਕੂਲ 'ਚ ਟੀਚਰ ਨੇ ਕਿਹਾ ਕਿ ਕਿਸ ਬੱਚੇ ਨੂੰ ਅਮਿਤਾਭ ਬੱਚਨ ਵਰਗਾ ਡਾਂਸ ਕਰਨਾ ਆਉਂਦਾ ਹੈ ਤੇ ਆਈ ਸਟੂਡ ਅਪ ਐਂਡ ਮੈਂ ਕਿਹਾ ਮੈਨੂੰ ਆਉਂਦਾ ਤੇ ਮੈਨੂੰ ਐਨੂਅਲ ਫੰਕਸ਼ਨ ਦਾ ਮੇਨ ਹੀਰੋ ਦਾ ਰੋਲ ਮਿਲਿਆ ਸੀ। ਆਈ ਸਟਿਲ ਰਿਮੈਂਬਰ ਤੇ ਮੈਂ 5-6 ਸਾਲਾਂ ਦੀ ਸੀ ਤੇ ਉਹ ਜਿਹੜੀ ਤਾੜੀਆਂ ਮਿਲੀਆਂ ਸਕੂਲ 'ਚ ਉਹ ਡਾਂਸ ਕਰਨ ਕਰਕੇ ਉਹ ਹਮੇਸ਼ਾ ਮੇਰੇ ਜ਼ਿਹਨ 'ਚ ਬੈਠ ਗਿਆ ਤੇ ਮੈਂ ਸੋਚਿਆ ਮੈਂ ਵੱਡੇ ਹੋ ਕੇ ਨਾ ਐਕਟਰ ਹੀ ਬਣਨਾ। ਮੇਰੇ ਮੰਮੀ ਮੇਰੇ ਡੈਡੀ ਸਾਰੇ ਡਾਕਟਰ ਤੇ ਮੇਰਾ ਭਰਾ ਵੀ ਡਾਕਟਰ, ਮੇਰੇ ਦਾਦਾ ਜੀ ਵੀ ਡਾਕਟਰ ਤੇ ਸਿਰਫ ਮੈਂ ਜਿਹੜੀ ਸੀਗੀ ਉਹ ਡਾਕਟਰ ਪ੍ਰੋਫੈਸ਼ਨ ਨਹੀਂ ਚਾਹੁੰਦੀ ਸੀ ਕਰਨਾ ਤੇ ਮਤਲਬ ਬਹੁਤ ਲਾਡਲੀ ਸੀ ਹਮੇਸ਼ਾ ਹੀ ਆਪਣੇ ਮਾਪਿਆਂ ਦੀ ਤੇ ਪੰਜਾਬ 'ਚ ਰਹਿੰਦੇ ਸੀ ਅਸੀਂ ਤੇ ਉਹਨਾਂ ਦੀ ਟ੍ਰਾਂਸਫਰੇਬਲ ਜੌਬ ਹੁੰਦੀ ਸੀ ਤੇ ਮੈਂ ਬਹੁਤ ਸਾਰੇ ਬੱਚਿਆਂ ਨਾਲ ਖੇਡਦੀ ਹੁੰਦੀ ਸੀ ਤੇ ਇੱਕ ਦਿਨ ਘਰ ਆਈ ਤੇ ਮੈਂ ਖੂਬ ਸਾਰੀਆਂ ਚੰਗੀਆਂ ਚੰਗੀਆਂ ਪੰਜਾਬੀ ਗਾਲਾਂ ਕੱਢ ਦਿੱਤੀਆਂ ਤੇ ਮੇਰੇ ਡੈਡੀ ਨੇ ਕਿਹਾ ਤਾਂ ਬੱਚਾ ਵਿਗੜ ਗਿਆ ਸਾਡਾ ਤਾਂ ਫਿਰ ਮੈਨੂੰ ਦਿੱਲੀ ਭੇਜਤਾ ਮੇਰੀ ਭੂਆ ਕੋਲ 3 ਸਾਲ ਉੱਥੇ ਰਹੀ। ਇਟ ਵਾਜ਼ ਲਾਈਕ ਅ ਪ੍ਰੋਪਰ ਟ੍ਰੇਨਿੰਗ ਜਿੱਥੇ ਕੁੜੀਆਂ ਵਾਂਗ ਕਿਸ ਤਰ੍ਹਾਂ ਬਿਹੇਵ ਕਰੀਦਾ ਉਹ ਸਿੱਖ ਕੇ ਫਿਰ ਮੈਂ ਆਈ ਵਾਜ਼ ਲਾਈਕ ਚੰਗੀ ਤਰ੍ਹਾਂ ਪ੍ਰਿਮ ਐਂਡ ਪ੍ਰੋਪਰ ਬਣ ਕੇ ਫਿਰ ਵਾਪਸ ਆਈ। ਆਈ ਲੋਸਟ ਮਾਈ ਡੈਡ ਫਿਰ ਮੈਂ ਮੰਮੀ ਕੋਲ ਵਾਪਸ ਪੰਜਾਬ ਆਈ ਤੇ ਉਦੋਂ ਤੱਕ ਸੁਧਰ ਚੁੱਕੀ ਸੀ ਮੈਂ ਐਬਸੋਲੂਟਲੀ। ਮੈਂ ਜੀ ਬਹੁਤ ਬਰੈਟੀ ਤੇ ਸੀਗੀ ਹੋਈ ਹੁਣ ਤੱਕ ਹੈਗੀਆਂ ਉਹ ਮੈਂ ਆਪਣੇ ਆਪ 'ਚ ਬਦਲਿਆ ਨਹੀਂ ਤੇ ਰੱਖਦੀ ਹਾਂ ਬਰਕਰਾਰ। ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਬਦਲਣਾ ਚਾਹੀਦਾ ਜਿਸ ਤਰ੍ਹਾਂ ਤੁਸੀਂ ਵੱਡੇ ਹੁੰਦੇ ਜਾਂਦੇ ਹੋ ਤੁਹਾਨੂੰ ਤੁਸੀਂ ਆਪਣੇ ਆਪ ਨੂੰ ਬਹੁਤ ਸੀਰੀਅਸਲੀ ਲੈ ਲੈਂਦੇ ਹੋ ਕਿ ਹੁਣ ਅਸੀਂ ਬਹੁਤ ਸੀਰੀਅਸ ਹੋ ਗਏ। ਸੋ ਆਈ ਥਿੰਕ ਲਾਈਫ ਇਜ਼ ਫਨ ਐਂਡ ਯੂ ਸ਼ੁਡ ਇੰਜੋਏ ਤੇ ਮੈਂ ਬਹੁਤ ਸ਼ਰਾਰਤਾਂ ਤੇ ਕਰਦੀ ਸੀ। ਮੈਨੂੰ ਯਾਦ ਹੈ ਮੈਂ ਫੰਕਸ਼ਨਸ ਰੱਖਦੀ ਸੀ ਘਰ 'ਚ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਮੈਂ ਮੰਮੀ ਦੀਆਂ ਸਭ ਸਾੜੀਆਂ ਪਰਦੇ ਬਣਾ ਕੇ ਤੇ ਪੂਰੇ ਜਿਹੜਾ ਨੇਬਰਹੁੱਡ ਪੂਰੇ ਪੜੋਸੀਆਂ ਦੇ ਬੱਚਿਆਂ ਨੂੰ ਇਨਵਾਈਟ ਕਰਦੀ ਸੀ ਤੇ ਮੰਮੀ ਨੂੰ ਸਖਤ ਹਿਦਾਇਤ ਦਿੱਤੀ ਜਾਂਦੀ ਸੀ ਕਿ ਸਮੋਸੇ ਗੁਲਾਬ ਜਾਮੁਨ ਬਰਫੀ ਇਹ ਸਾਰਿਆਂ ਦੀ ਪਾਰਟੀ ਹੋਏ ਕਿਉਂਕਿ ਮੇਰੇ ਫਰੈਂਡਸ ਆਣਗੇ ਮੇਰਾ ਡਾਂਸ ਦੇਖਣ ਵਾਸਤੇ ਤੇ ਪੂਰੇ ਨੇ ਤਕਰੀਬਨ 50-100 ਬੱਚੇ ਆਉਂਦੇ ਸੀ। ਮੈਨੂੰ ਨਹੀਂ ਪਤਾ ਮੇਰਾ ਡਾਂਸ ਵੇਖਣ ਆਉਂਦੇ ਸੀ ਬਟ ਉਹ ਸਮੋਸੇ ਗੁਲਾਬ ਜਾਮੁਨ ਖਾਣ ਜ਼ਰੂਰ ਆਉਂਦੇ ਸੀ। ਸੋ ਆਈ ਬੀਨ ਲਾਈਕ ਨੋਟੀ ਬਹੁਤ ਮਿੱਟੀਆਂ 'ਚ ਖੇਡੀਆਂ ਸਾਰਿਆਂ ਨਾਲ ਤੇ ਬੈਟ ਕਿਤੇ ਛੱਤ 'ਤੇ ਚੜ੍ਹ ਗਈ ਤੇ ਕਿਸੇ ਨੇ ਉਤਾਰਿਆ ਹੀ ਨਹੀਂ ਤੇ ਉੱਥੇ ਲਟਕੀ ਰਹਿ ਗਈ ਸਭ ਨਾਲ ਲੋਟਸ ਆਫ ਥਿੰਗਸ। ਹਾਂ ਮੈਂ ਜਿਸ ਤਰ੍ਹਾਂ ਤੁਹਾਨੂੰ ਹੁਣੇ ਦੱਸਿਆ ਅਮਿਤਾਭ ਬੱਚਨ ਦਾ ਬਹੁਤ ਜ਼ਿਆਦਾ ਇੰਪੈਕਟ ਸੀ ਮੇਰੇ 'ਤੇ ਅਤੇ ਉਹ ਜਿਹੜੀ ਤਾੜੀਆਂ ਇੱਕ ਵਾਰ ਸਟੇਜ 'ਤੇ ਵੱਜ ਗਈਆਂ ਉਹ ਤੁਹਾਨੂੰ ਲੱਗਦਾ ਕਿ ਇਹ ਤਾਂ ਬਹੁਤ ਹੀ ਵਧੀਆ ਕੁਛ ਹੈ ਜਿੱਥੇ ਤੁਸੀਂ ਕੁਛ ਆਪਣੇ ਸ਼ੌਕ ਦਾ ਕੰਮ ਕਰਦੇ ਹੋ ਜਿਹੜਾ ਤੁਹਾਨੂੰ ਚੰਗਾ ਲੱਗਦਾ ਕਰਨਾ ਅਤੇ ਉਹਦੀ ਇੰਨੀਆਂ ਤਾੜੀਆਂ ਇੰਨੀ ਸਿਫਤਾਂ ਮਿਲਦੀਆਂ ਨੇ। ਸੋ ਸਮਵੇਅਰ ਇਨ ਮਾਈ ਚਾਈਲਡ ਮਾਈਂਡ ਵਿਚ ਵਾਜ਼ ਅਰਾਊਂਡ 5-6 ਆਈ ਥੋਟ ਕਿ ਇਹੋ ਕਰਨਾ। ਪਹਿਲੀ ਵਾਰ ਜਦ ਮੈਂ ਮੂੰਹੋਂ ਅੱਡਿਆ ਸੀ ਕਿ ਮੈਂ ਐਕਟਰ ਬਣਨਾ ਹੈ ਵਿਚ ਵਾਜ਼ ਅਰਾਊਂਡ 7 ਬਹੁਤ ਡਾਂਟ ਪਈ ਸੀ ਮੈਨੂੰ ਕਿ ਇਸ ਤਰ੍ਹਾਂ ਨਹੀਂ ਬੋਲੀਦਾ ਬਿਕੋਜ਼ ਬਟ ਹੁਣ ਆਫ ਕੋਰਸ ਥਿੰਗਸ ਆਰ ਡਿਫਰੈਂਟ। ਹੁਣ ਜੇ ਕੋਈ ਬੱਚਾ ਕਹੇ ਕਿ ਮੈਂ ਰਿਐਲਿਟੀ ਸ਼ੋਅ 'ਤੇ ਜਾਣਾ ਤੇ ਪੇਰੈਂਟਸ ਜ਼ਿਆਦਾ ਐਂਬੀਸ਼ੀਅਸ ਹੁੰਦੇ ਨੇ ਲੇਕਿਨ ਮੇਰੀ ਮੰਮੀ ਬਹੁਤ ਇਨਕਰੇਜਿੰਗ ਸੀਗੇ ਅਤੇ ਉਹਨਾਂ ਨੇ ਕਿਹਾ ਜ਼ਿੰਦਗੀ 'ਚ ਜੋ ਤੂੰ ਕਰਨਾ ਚਾਹੁੰਦੀ ਹੈ ਤਾਂ ਜ਼ਰੂਰ ਕਰ। ਐਂਡ ਦੋ ਮੈਂ ਪੜ੍ਹਾਈ 'ਚ ਬਹੁਤ ਚੰਗੀ ਸੀ ਆਈ ਯੂਜ਼ ਟੂ ਗੈਟ ਸਕਾਲਰਸ਼ਿਪ ਲੇਕਿਨ ਫਿਰ ਵੀ ਆਈ ਲੈਂਡਡ ਅਪ ਬੀਇੰਗ ਐਨ ਐਕਟਰ। ਇੱਕ ਹਰੇਕ ਦਾ ਸੁਪਨਾ ਹੁੰਦਾ ਹੈ ਕਿਤੇ ਨਾ ਕਿਤੇ ਜੇ ਤੁਸੀਂ ਅੱਜ ਵੀ ਕਿਸੇ ਦੇ ਵੀ ਘਰ ਜਾਓਗੇ ਹਰ ਇੱਕ ਦਾ ਕੋਈ ਨਾ ਕੋਈ ਬੱਚਾ ਜ਼ਰੂਰ ਕਹੇਗਾ ਕਿ ਮੈਂ ਫਿਲਮਾਂ 'ਚ ਜਾਣਾ ਹੈ। ਡੈਫੀਨੇਟਲੀ ਹੁੰਦਾ ਅਤੇ ਉਸ ਤਰ੍ਹਾਂ ਹੀ ਮੈਨੂੰ ਵੀ ਸੀਗਾ ਸ਼ੌਕ ਸੀਗਾ ਲੇਕਿਨ ਮੇਰਾ ਸ਼ੌਕ ਸ਼ਾਇਦ ਪੈਸ਼ਨ ਵਰਗਾ ਸੀਗਾ ਬਿਕੋਜ਼ ਪਲੇਜ਼ ਕਰਦੀ ਸੀ ਡਾਂਸ ਕਰਦੀ ਸੀ ਪੂਰੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀ ਜਾਪਾਨ ਵਿੱਚ। ਸੋ ਇਟ ਵਾਜ਼ ਨਾਟ ਜਸਟ ਅ ਡਰੀਮ ਇਟ ਵਾਜ਼ ਕਿ ਉਹ ਕਿਤੇ ਨਾ ਕਿਤੇ ਮੈਨੀਫੈਸਟ ਹੋ ਰਹੀ ਸੀ। ਹੁਣ ਐਕਟਰ ਬਣਨਾ ਹੈ ਇਹ ਤਾਂ ਮੈਨੂੰ ਅੰਦਰੋਂ ਲੱਗਦਾ ਸੀ ਹੁਣ ਕਿਸ ਤਰ੍ਹਾਂ ਬਣਨਾ ਜਾਂ ਬਣ ਵੀ ਸਕਦੀ ਹੈ ਨਹੀਂ ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ। ਸੋ ਕਾਲਜ ਵਿੱਚ ਸਾਡੇ ਐਗਜ਼ਾਮਸ ਚੱਲ ਰਹੇ ਸੀ ਅਤੇ ਇੱਕ ਸਟਾਰਡਸਟ ਦਾ ਫਾਰਮ ਮੇਰੀ ਆਦਤ ਹੈ ਜਦ ਬਹੁਤ ਪੜ੍ਹਦੀ ਸੀ ਮਤਲਬ ਜ਼ੋਰਾਂ ਸ਼ੋਰਾਂ ਨਾਲ ਪੇਪਰਾਂ ਤੋਂ 1 ਮਹੀਨਾ ਪਹਿਲਾਂ ਮਤਲਬ ਦਿਵਿਆ ਦਿਸਦੀ ਨਹੀਂ ਸੀ ਕਿ ਕਿੱਥੇ ਗਈ। ਆਈ ਯੂਜ਼ ਟੂ ਰੀਲੀ ਸਟੱਡੀ ਅ ਲੋਟ ਅਤੇ ਪਰ ਉਹਦੇ ਵਿੱਚ ਮੈਂ ਇੱਕ ਬ੍ਰੇਕ ਟਾਈਮ ਲੈਂਦੀ ਸੀ ਜਿੱਥੇ ਮੈਂ ਫਿਲਮੀ ਮੈਗਜ਼ੀਨਸ ਪੜ੍ਹਨ ਦਾ ਬਹੁਤ ਸ਼ੌਕ ਰੱਖਦੀ ਸੀ ਤਾਂ ਉਹ ਬ੍ਰੇਕ ਲਿੱਤੀ ਸੀ ਮੈਂ ਵਿੱਚ ਅਤੇ ਸਟਾਰਡਸਟ ਦਾ ਇੱਕ ਫਾਰਮ ਵੇਖਿਆ ਸੀ ਮੈਂ ਅਤੇ ਉਹਦੇ 'ਚ ਉਹ ਨਿਊ ਕਮਰਸ ਲੱਭ ਰਹੇ ਸੀ ਇੰਟਰੋਡਿਊਸ ਕਰਨ ਵਾਸਤੇ ਅਤੇ ਮੈਂ ਐਵੇਂ ਹੀ ਭਰ ਦਿੱਤਾ ਅਤੇ ਮੇਰੇ ਬ੍ਰਦਰ ਨੇ ਫੋਟੋਜ਼ ਖਿੱਚੀਆਂ ਸੀਗੀਆਂ ਮੇਰੀਆਂ ਇਸ ਤਰ੍ਹਾਂ ਹੀ ਮਸਤੀਆਂ ਕਰਦੇ ਹੁਣ ਵੀ ਖਿੱਚਦੇ ਰਹਿੰਦੇ ਹਾਂ ਕਦੇ ਐਂ ਕਰਕੇ ਖਿੱਚਦੇ ਆਈ ਥਿੰਕ ਐਵਰੀਵਨ ਡਜ਼ ਦੈਟ ਅਤੇ ਉਹ ਬੜੀ ਖਿੱਚ ਕੇ ਮੋਸਟ ਅਨਪ੍ਰੋਫੈਸ਼ਨਲ ਪਿਕਚਰਸ ਮੈਂ ਪ੍ਰੋਫਾਈਲ ਪਿਕਚਰਸ ਉਹ ਮੈਂ ਭੇਜਤੀਆਂ ਸੀਗੀਆਂ ਅਤੇ ਫਿਰ ਪੇਪਰਾਂ ਦੀ ਫਿਰ ਤਿਆਰੀ ਕਰਨ ਲੱਗ ਗਈ ਅਤੇ ਇੱਕ ਦਿਨ ਚਿੱਠੀ ਆਈ ਕਿ ਜੀ ਤੁਸੀਂ ਸਿਲੈਕਟ ਹੋ ਗਏ ਹੋ ਫਸਟ ਰਾਊਂਡ ਵਾਸਤੇ। ਸੋ ਆਈ ਵਾਜ਼ ਵੈਰੀ ਸਰਪ੍ਰਾਈਜ਼ਡ ਆਈ ਸੈਡ ਅੱਛਾ ਫਸਟ ਰਾਊਂਡ ਸਿਲੈਕਟ ਹੋ ਗਿਆ ਅਤੇ ਹੁਣ ਦੂਸਰਾ ਰਾਊਂਡ ਸੀਗਾ ਇੰਟਰਵਿਊ ਰਾਊਂਡ ਅਤੇ ਮੰਮੀ ਨੂੰ ਮੈਂ ਵੇਖਿਆ ਕਿ ਜਾਵਾਂ ਐਂਡ ਸ਼ੀ ਵਾਜ਼ ਲਾਈਕ
मतलब की कर रही हैं ऐसा ऐसे ममा आया तो चलते हैं सो शी वेंट विद मी इंटरव्यू राउंड 'ਚ ਵੀ ਸਿਲੈਕਟ ਹੋ ਗਈ ਤੀਸਰਾ ਪੰਜਾਬ ਵਿੱਚ ਯੂਥ ਫੈਸਟੀਵਲ ਸੀਗਾ ਐਂਡ ਮੈਨੂੰ ਯਾਦ ਹੈ ਮੈਂ ਬੈਸਟ ਐਕਟਰ ਦਾ ਅਵਾਰਡ ਲੈ ਕੇ ਟਰੋਫੀ ਲੈ ਕੇ ਘਰ ਆ ਰਹੀ ਸੀ ਐਂਡ ਆਈ ਕੇਮ ਹੋਮ ਐਂਡ ਆਈ ਗੋਟ ਅ ਕਾਲ ਕਿ ਤੁਸੀਂ ਬੰਬੇ 'ਚ ਸਿਲੈਕਟ ਹੋਏ ਹੋ ਇੰਟਰਵਿਊਜ਼ ਵਾਸਤੇ ਤੇ ਆਡੀਸ਼ਨਸ ਵਾਸਤੇ ਜੇ ਉੱਥੇ ਪਾਸ ਹੋ ਗਏ ਤਾਂ ਦੈਨ ਯੂ ਆਰ ਡਨ ਤੇ ਬੜੀ ਨਰਵਸ ਮੈਂ ਸੀਗੀ ਤੇ ਇੱਥੇ ਆਈ ਤੇ ਆਡੀਸ਼ਨ ਸੀਗੇ ਇੱਥੇ ਕਮਰੇ 'ਚ ਅਸੀਂ ਵੜੇ ਤੇ ਅਸੀਂ ਨਹੀਂ ਮਤਲਬ ਮੈਂ ਹੀ ਵੜੀ ਐਂਡ ਦੇਰ ਵਾਜ਼ ਸ਼ੇਖਰ ਕਪੂਰ ਦੇਰ ਵਾਜ਼ ਯਸ਼ ਚੋਪੜਾ ਸੁਭਾਸ਼ ਘਈ ਸੂਰਜ ਪ੍ਰਜਾਤਿਆ ਮਤਲਬ ਜਿੰਨੇ ਸਾਰੇ ਵੱਡੇ ਵੱਡੇ ਡਾਇਰੈਕਟਰ ਨੇ ਉਹ ਇਕੱਠਿਆਂ ਇੱਕ ਸਾਥ ਬੈਠੇ ਸੀ ਤੇ ਆਈ ਹੈਡ ਟੂ ਪਰਫਾਰਮ ਤੇ ਸਮਾਈਲ ਤੇ ਮੇਰੀ ਬਹੁਤ ਵੱਡੀ ਸੀ ਥੱਲੇ ਮੇਰੀ ਲੱਤਾਂ ਕੰਬਣ ਬਟ ਆਈ ਸੈਡ ਆਈ ਹੈਵ ਟੂ ਡੂ ਇਟ ਐਂਡ ਆਈ ਡਿਡ ਇਟ ਐਂਡ ਦ ਬ੍ਰਾਈਟ ਸਮਾਈਲ ਦੈਟ ਦੇ ਗੇਵ ਮੀ ਇੱਕ ਮਹੀਨੇ ਬਾਅਦ ਮੈਨੂੰ ਫੋਨ ਆ ਗਿਆ ਸੀ that you selected so that's how I'm in Bombay. I lost my dad very early. I lost him when I was like 6 7 so he was not there but ਬਾਕੀ ਫੈਮਿਲੀ ਦਾ ਕਾਫੀ ਸੀਗਾ ਕਿ ਪੜ੍ਹਨ ਚ ਇੰਨੀ ਚੰਗੀ ਹੈ ਕੁੜੀ ਇਹਨੂੰ IAS ਬਣਾਓ ਇਹਨੂੰ ਡਾਕਟਰ ਬਣਾਓ ਡਾਕਟਰ ਦੇ ਤਾਂ ਮੈਂ ਸਬਜੈਕਟ ਲਿੱਤੇ ਹੀ ਨਹੀਂ I took my favorite subjects which were psychology and English and ਬਹੁਤ ਇੰਜੋਏ ਕੀਤੇ ਤੇ ਮੈਨੂੰ ਲੱਗਦਾ ਸੀ ਸਾਰੇ ਚਾਹੁੰਦੇ ਸੀ ਕਿ ਮੈਂ IAS ਬਣਾ ਬਟ ਆਈ ਥਿੰਕ ਆਮ ਵੈਰੀ ਹੈਪੀ ਬਹੁਤ ਘੱਟ ਲੋਕਾਂ ਨੂੰ ਉਹ ਕਰਨ ਨੂੰ ਮਿਲਦਾ ਜੋ ਕਰਨਾ ਚਾਹੁੰਦੇ ਨੇ ਲਾਈਫ 'ਚ ਅਸੀਂ ਸਟਾਰਡਸਟ 'ਤੇ ਸਾਰੇ ਇਕੱਠਿਆਂ ਆਏ ਸੀ ਤੇ ਬਹੁਤ ਸੁਪਨੇ ਲੈ ਕੇ ਆਏ ਕਿ ਬਸ ਹੁਣ ਛਾ ਜਾਣਾ ਐਂਡ ਇਟਸ ਗੋਨਾ ਬੀ ਲਾਈਕ ਕਿਕ ਵਾਕ ਬਟ ਇਟਸ ਨਾਟ ਲਾਈਕ ਦੈਟ ਮਾਈ ਫਰਸਟ ਫਿਲਮ ਵਾਜ਼ ਜਿਹੜੀ ਮੈਂ ਸ਼ੂਟਿੰਗ ਕਰਨੀ ਸ਼ੁਰੂ ਕੀਤੀ ਸੀ ਉਹ ਸੁਰੱਖਿਆ ਸੁਨੀਲ ਸ਼ੈਟੀ ਦੇ ਆਪੋਜ਼ਿਟ ਸੀਗੀ ਤੇ ਮੈਂ ਬੜੀ ਐਕਸਾਈਟ ਹੋਈ ਕਿ ਸੁਨੀਲ ਸ਼ੈਟੀ ਵਾਜ਼ ਅ ਬਿਗ ਸਟਾਰ ਦੈਟ ਟਾਈਮ ਐਂਡ ਸੁਨੀਲ ਸ਼ੈਟੀ ਸੀ ਉਸ ਫਿਲਮ 'ਚ ਤੇ ਸੈਫ ਅਲੀ ਖਾਨ ਸੀਗੇ ਤੇ ਮੈਂ ਇੰਨੀ ਐਕਸਾਈਟ ਅਸੀਂ ਨਾਈਟ ਦੀ ਸ਼ੂਟਿੰਗ ਕਰ ਰਹੇ ਸੀ ਤੇ ਮੈਨੂੰ ਯਾਦ ਹੈ ਸੀਨ ਸੀਗਾ ਕਿ ਸੁਨੀਲ ਸ਼ੈਟੀ ਮੈਨੂੰ ਖਿੱਚ ਕੇ ਲੈ ਕੇ ਜਾ ਰਹੇ ਨੇ ਬੀਚ ਤੇ ਮੈਂ ਬਿਲਕੁਲ ਘਸੀਟਦਿਆਂ ਹੋਇਆਂ ਲੈ ਕੇ ਜਾ ਰਹੇ ਨੇ ਐਂਡ ਆਫਟਰ ਐਵਰੀ ਸ਼ਾਟ ਸਾਰੇ ਬੈਠ ਜਾਂਦੇ ਸੀ ਮੈਂ ਖੜੀ ਹੋਈ ਰਹਿੰਦੀ ਸੀ ਤੇ ਸੁਨੀਲ ਸ਼ੈਟੀ ਸਾਡੀ ਕੁੜੀ ਬਹੁਤ ਪਿਆਰੀ ਹੈ ਲੇਕਿਨ ਇਹ ਬਹਿੰਦੀ ਕਿਉਂ ਨਹੀਂ ਆਈ ਵਾਂਟਡ ਟੂ ਟੈਲ ਹਿਮ ਲਿਸਨ ਦਿਸ ਇਜ਼ ਮਾਈ ਫਰਸਟ ਡੇ ਆਫ ਸ਼ੂਟਿੰਗ ਆਈ ਐਮ वेरी नर्वस बट आई कांट शो इट पूरी रात में मतलब खड़ी रही सीधियाँ कि आई एम शूटिंग विद सुनील शेट्टी वाओ कहाँ से आते हो मतलब ये फ़र्क नहीं पड़ता जब आप कैमरा के सामने होते हो आई थिंक जब कैमरा ऑन होता है तो वो बस एक अलग दुनिया होती है मैनू सारे कहते हैं कि तू वैसे असी मिलते हैं तो तू बहुत मतलब आप कदे शायद नहीं कोई कहता लेकिन दे से कि यू आर टू योर सैल्फ लिटिल इनहिबिटेड लेकिन कैमरा जब ऑन होता है तो मैं वो किरदार बन जानी हाँ सो आई थिंक कैमरा नाल एक बहुत वधिया रिलेशनशिप होता है वो जब ऑन होता है ना तो बाकी कौन कित्थे हैगा आई डोंट केयर एंड मैं कित्थों आई मेरे नाल कौन है चाहे सब तो वड्डे होन हालांकि मैं सारे वड्डे एक्टर नाल काम किया है बहुत वड्डे डायरेक्टर्स नाल काम किया है लेकिन आई थिंक there's some magic which happens when I hear that word action and when the camera just rolls. ਵੀਰ ਜ਼ਾਰਾ ਜਦ ਮੈਨੂੰ ਆਫਰ ਹੋਈ ਸੀ ਮੈਂ ਲੰਡਨ 'ਚ ਸੀਗੀ ਫਿਲਮ ਦੀ ਸ਼ੂਟਿੰਗ ਕਰ ਰਹੀ ਸੀ ਸ਼ਾਦੀ ਕਾ ਲੱਡੂ ਐਂਡ ਗੋਟ ਅ ਕਾਲ ਫਰਮ ਆਦਿਤਿਆ ਚੋਪੜਾ कि मिल के जाओ एंड मैं इन्नी एक्साइट होगी कि यश चोपड़ा दे ऑफिस चो फोन आया एंड आई वांटेड टू जस्ट फिनिश शूटिंग कि छेती छेती लंडन तो जावां एंड मिल के आवां तो जब मैं गई आदित्य नूं मिलन तो ही सैड आई वाज जस्ट होपिंग आई सैड एह जिहा रोल होए जिहड़ा मैं करना चाहवां ऐ ना होए कि बिकॉज यश चोपड़ा इज़ अ बिग बैनर यू डेफिनेटली डोंट वांट टू से नो बट सो ही सैड प्रीति दी फ्रेंड का रोल है तो मेरा मूँह बिल्कुल ही छोटा हो गया सर मैं नहीं फ्रेंड का रोल करना ही सिंह लेकिन एक गल मेरे तो याद रखेंगी कि सारे होणगे एक तरफ लेकिन तेनों इस फिल्म से सारे याद रखेंगे विल यू ट्रस्ट मी ऑन दैट वो जिस तरह उन्होंने कहा मैनू आई सैड यस आई ट्रस्ट यू ऑन दैट तो फिर असी उस रोल ते मेहनत शुरू की मेरी पाकिस्तान च किसी ड्राइवर नाल गल कराई गई कि वो देख किस तरह बोलता है वो वाला फड़ एक्सेंट फड़ एंड फिर एक सिंक साउंड सीगा ते वो लैंग्वेज क्योंकि मेरी नहीं सी रट्टे मार के पूरा करना सीगा सो सडनली आई मीन आई वर्कड हार्ड ऑन इट एंड सारा कास्ट एंड क्रू सडनली कहन लग गया शब्बो तेरा काम बेस्ट आ रहा पिक्चर में आई यूज्ड टू बी वेरी सरप्राइज्ड कि इस तरह किवें कह रहे हैं देयर इज शाहरुख देयर इज अमिताभ बच्चन देयर इज प्रीति देयर इज रानी एंड देयर टेलिंग मी दिस एंड प्रीमियर वाले दिन वाज वन ऑफ द नाइसेस्ट डेज ऑफ माई लाइफ बिकॉज जिस तरह पिक्चर मुक्की सारे कह रहे सी वो कित्थे है कुड़ी वो कित्थे है सो आई थिंक ऑफ कोर्स दैट वाज अ टर्निंग पॉइंट फॉर मी लेकिन बहुत सारिया फिल्मां इस तरह दी आउंदियां ने जिहड़ी टर्निंग पॉइंट्स हुंदियां ने थोड़ी लाइफ दियां मेरे लिए शहीदे मुहब्बत सी टर्निंग पॉइंट मेरे लिए वीर ज़ारा सी मेरे लिए दिल्ली 6 सी very recently Stanley का डब्बा has changed my entire perception with people and
ਸਡਨਲੀ ਬੱਚਿਆਂ ਦਾ ਹਾਰਟ ਥਰੋਬ ਹੋ ਜਾਣਾ ਇੱਕ ਬਹੁਤ ਮਜ਼ੇਦਾਰ ਐਕਸਪੀਰੀਅੰਸ ਹੈ ਜਿੱਥੇ ਤੁਹਾਨੂੰ ਗਲੈਮਰਸ ਬਣ ਕੇ ਜਾਣ ਦੀ ਲੋੜ ਨਹੀਂ ਲੇਕਿਨ ਬੱਚੇ ਤੁਹਾਨੂੰ ਜਿੱਥੇ ਵੇਖਦੇ ਨੇ ਐ ਘੁੱਟ ਕੇ ਜੱਫੀ ਮਾਰਦੇ ਨੇ ਕਿ ਰੋਜ਼ੀ ਮਿਸ ਆ ਗਈ ਸੋ ਆਈ ਫੀਲ ਗ੍ਰੇਟ ਅਬਾਊਟ ਇਟ ਟੂ ਹੈਵ ਡਨ ਅ ਫਿਊ ਫਿਲਮਸ ਵਿਚ ਆਰ ਵੈਰੀ ਮੈਮੋਰੇਬਲ ਵੈਲ ਇਟਸ ਵੈਰੀ ਇੰਟਰਸਟਿੰਗ ਕਿ ਤੁਸੀਂ ਜਿਨ੍ਹਾਂ ਨੂੰ ਦੇਖ ਕੇ ਵੱਡਿਆਂ ਹੋਏ ਹੋ ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਅਮਿਤਾਭ ਬੱਚਨ ਦੇ ਗਾਣੇ ਵੇਖ ਕੇ ਮੈਂ ਸੋਚਦੀ ਸੀ ਮੈਂ ਵੀ ਉਸ ਤਰ੍ਹਾਂ ਦਾ ਬਣਨਾ ਲਾਸਟ ਈਅਰ ਦੀ ਅਸੀਂ ਇੱਕ ਪ੍ਰੈਸ ਕਾਨਫਰੰਸ 'ਤੇ ਗਏ ਅਤੇ ਬੱਚਨ ਸਾਹਿਬ ਨੇ ਸਾਰਿਆਂ ਸਾਹਮਣੇ ਕਿਹਾ ਕਿ ਦਿਵਿਆ ਮੇਰੀ ਫੇਵਰੇਟ ਹੈ ਇਸ ਪਿਕਚਰ ਵਿੱਚ ਅਤੇ ਅਸੀਂ ਉਹਨੂੰ ਛੋਟੀ ਜਿਹਾ ਜੀ ਬੁਲਾਉਂਦੇ ਹਾਂ ਐਂਡ ਫॉर ਮੀ ਇਟ ਵਾਸ ਕਮਿੰਗ ਅ ਕੰਪਲੀਟ ਸਰਕਲ ਬਿਕਾਜ਼ ਉਹਨਾਂ ਨੂੰ ਵੇਖ ਕੇ ਉਹਨਾਂ ਤੋਂ ਇੰਸਪੀਰੇਸ਼ਨ ਲੈ ਕੇ ਅੱਜ ਉਹਨਾਂ ਤੋਂ ਸਿਫਤਾਂ ਲੈਣੀਆਂ ਵਾਸ ਰੀਅਲੀ ਗੁੱਡ ਆਈ ਥਿੰਕ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸਾਰੇ ਵੱਡੇ ਸਟਾਰਸ ਨੇ ਲੇਕਿਨ ਕਿਤੇ ਨਾ ਕਿਤੇ ਬਹੁਤ ਰੀਅਲ ਇਨਸਾਨ ਨੇ ਸਾਰੇ ਬਹੁਤ ਪਿਆਰੇ ਇਨਸਾਨ ਨੇ ਮੌਕਾ ਮਿਲਦਾ ਸਾਨੂੰ ਉਹਨਾਂ ਨੂੰ ਜਾਣਨ ਦਾ ਕਿ ਹਾਊ ਦੇ ਆਰ ਐਜ਼ ਪੀਪਲ ਮਾਧੁਰੀ ਨਾਲ ਮੇਰੀ ਬਹੁਤ ਸੁਪਰਬ ਕਲਿਕਿੰਗ ਹੋਈ ਕਿਉਂਕਿ ਆਜਾ ਨੱਚ ਲੈ ਦੇ ਦੌਰਾਨ ਸ਼ੀ ਆਈ ਵਾਸ ਦੇयर ਲਾਈਕ ਓ ਮਾਈ ਗॉड ਸ਼ੀ ਇਜ਼ ਮਾਈ ਸੀਨੀਅਰ ਐਂਡ ਆਲ ਦੈਟ ਸਟਫ ਬਟ ਸ਼ੀ ਓਪਨਡ ਅਪ ਵੀ ਵਰ ਜੋਕਿੰਗ ਅਸੀਂ ਡੰਪ ਸ਼ਰਾਡਸ ਖੇਡਦੇ ਹੁੰਦੇ ਸੀ ਐਂਡ ਵਨ ਡੇ ਸ਼ੀ ਟੋਲਡ ਮੀ ਯੂ ਆਰ ਸੱਚ ਅ ਪ੍ਰੀਟੀ ਫੇਸ ਤੂੰ ਥੋੜੀ ਜਿਹੀ ਪਤਲੀ ਹੋ ਜਾਣਾ ਤਾਂ ਤੂੰ ਬਹੁਤ ਜ਼ਿਆਦਾ ਸੋਹਣੀ ਲੱਗੇਂਗੀ ਆਈ ਜਸਟ ਲੁਕਡ ਐਟ ਹਰ ਮੈਨੂੰ ਹਮੇਸ਼ਾ ਲੱਗਦਾ ਸੀ ਹੱਸਦੇ ਖੇਡਦੇ ਪੰਜਾਬੀ ਥੋੜ੍ਹੇ ਜਿਹੇ ਪਲੰਪ ਚੰਗੇ ਲੱਗਦੇ ਨੇ ਬਟ ਦ ਵੇ ਸ਼ੀ ਟੋਲਡ ਮੀ ਆਈ ਸੈਡ ਆਈ ਪ੍ਰੋਮਿਸ ਯੂ ਐਂਡ ਆਫਟਰ ਦੈਟ ਆਈ ਲੋਸਟ ਅਬਾਊਟ 8 kgs and 3 महीने बाद जब माधुरी वापस आई after Raja Nachland she saw me and she says you really look nice the way she inspired me the way she was so genuine and sweet about it I still thank her because Aja Nachla ਤੋਂ ਬਾਅਦ ਮੇਰੇ looks ਦਾ ਮੇਰਾ ਸਾਰਾ turning point ਆਇਆ and I thank her absolutely for that I think I'm bloody choosy about what I sign ਲੇਕਿਨ ਇਹ ਜ਼ਰੂਰ ਹੁੰਦਾ ਕਿ ਜਦ ਤੱਕ ਤੁਹਾਡਾ ਦਿਲ ਨਹੀਂ ਮੰਨਦਾ ਕਿ ਉਹ ਕਰੈਕਟਰ ਨਾਲ ਮੈਂ ਰਿਲੇਟ ਕਰ ਸਕਦੀ ਹਾਂ ਮੈਂ ਨਹੀਂ ਕਰ ਸਕਦੀ ਆਈ ਐਮ ਸ਼ੋਰ ਲੋਟ ਆਫ ਐਕਟਰਸ ਕੈਨ ਬਟ ਮੈਂ ਨਹੀਂ ਕਰ ਸਕਦੀ ਮੈਂ ਬਹੁਤ ਸਾਰੀਆਂ ਫਿਲਮਾਂ ਮਨਾ ਕਰਦੀ ਹਾਂ ਸਿਰਫ ਇਸ ਲਈ ਕਿ ਮੈਨੂੰ ਨਹੀਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਕਰਦਿਆਂ ਹੋਇਆਂ ਕੰਫਰਟੇਬਲ ਚਾਹਾਂਗੀ ਕਿਉਂਕਿ ਜਦ ਇੱਕ ਕਰੈਕਟਰ ਨੂੰ ਤੁਸੀਂ ਹਾਂ ਕਰ ਦਿੰਦੇ ਹੋ ਇੱਕ ਰੋਲ ਨੂੰ ਹਾਂ ਕਰ ਦਿੰਦੇ ਹੋ ਉਸ ਨੂੰ ਫੀਲ ਕਰਨਾ ਉਸ ਨੂੰ ਜੀਣਾ ਮੇਰੇ ਲਈ ਐਕਟਿੰਗ ਹੈ ਮੈਨੂੰ ਨਹੀਂ ਲੱਗਦਾ ਐਕਟਿੰਗ ਕਰੀ ਜਾਂਦੀ ਕਿ ਹੁਣ ਤੁਸੀਂ ਗੁੱਸਾ ਵਿਖਾ ਦਿਓ ਅਤੇ ਹੁਣ ਤੁਸੀਂ ਰੋ ਲਓ ਅਤੇ ਹੁਣ ਤੁਸੀਂ ਹੱਸ ਲਓ ਆਈ ਥਿੰਕ ਇਟਸ ਆਲ ਅਬਾਊਟ ਫੀਲਿੰਗ ਅਤੇ ਜੇ ਮੈਂ ਰਿਲੇਟ ਹੀ ਨਹੀਂ ਕਰਦੀ ਕਿਸੇ ਰੋਲ ਨਾਲ ਤਾਂ ਉਹਨੂੰ ਮੈਂ ਫੀਲ ਕਿਸ ਤਰ੍ਹਾਂ ਕਰਾਂਗੀ ਸੋ ਆਈ ਜਦ ਵੀ ਮੈਂ ਕੁਝ ਸੁਣਦੀ ਹਾਂ ਆਈ ਥਿੰਕ ਕਿ ਕੈਨ ਆਈ ਫੀਲ ਦਿਸ ਕੈਰੈਕਟਰ ਚਾਹੇ ਉਹ ਮੇਰੇ ਤੋਂ ਬਿਲਕੁਲ ਹੀ ਅਲੱਗ ਹੋਣ ਦਿੱਲੀ 'ਚ ਇਹਦਾ ਕੈਰੈਕਟਰ ਸੀ ਇਟਸ ਟੋਟਲੀ ਡਿਫਰੈਂਟ ਫਰਮ ਵਾਟ ਆਈ ਐਮ ਲੇਕਿਨ ਮੈਂ ਰਾਕੇਸ਼ ਮਹਿਰਾ ਨੂੰ ਪੁੱਛਿਆ ਐਸੇ ਜਦ ਸਾਰੀ ਦੁਨੀਆ ਮੈਨੂੰ ਵੀਰ ਜ਼ਾਰਾ ਵਰਗੇ ਰੋਲ ਦੇਣਾ ਚਾਹੁੰਦੀ ਹੈ ਤੁਸੀਂ ਮੈਨੂੰ ਜਲੇਬੀ ਦੇ ਰਹੇ ਹੋ ਹਾਊ ਹੀ ਇਜ਼ ਲਾਈਕ ਬਿਕੋਜ਼ ਆਈ ਨੋ ਯੂ ਕੈਨ ਡੂ ਇਟ and it was a total different character for me ਮੈਨਰਿਜ਼ਮਸ ਦੇਖਣੇ ਕਿਸ ਤਰ੍ਹਾਂ ਬੀੜੀ ਫੜਨੀ ਹੈ ਉਹ ਕਿਵੇਂ ਗਾਲਾਂ ਕੱਢਦੀਆਂ ਨੇ ਉਹ ਸਾਰੇ ਐਕਟਰ ਦਿੱਲੀ 'ਚ ਇਹਦੇ ਚਾਹੇ ਅਭਿਸ਼ੇਕ ਹੋਣ ਚਾਹੇ ਓਮਪੁਰੀ ਹੋਣ ਚਾਹੇ ਪਵਨ ਹੋਣ ਚਾਹੇ ਰਾਕੇਸ਼ ਮਹਿਰਾ ਹਿਮਸੈਲਫ ਸਾਰੇ ਮੈਨੂੰ ਦਿੱਲੀ ਦੀਆਂ ਠੋਸ ਇੱਕਦਮ ਗਾਲਾਂ ਦੱਸਦੇ ਸੀ ਮੈਨਰਿਜ਼ਮਸ ਦੱਸਦੇ ਸੀ ਸੋ ਇਟ ਵਾਜ਼ ਰੀਅਲੀ ਨਾਈਸ ਕਿ ਟੂ ਬੀ ਅ ਸੈਕਸ ਸਿੰਬਲ ਅਮੰਗਸਟ ਅ ਲੋਕਲ ਕਮਿਊਨਿਟੀ ਅਤੇ ਦੈਟ ਵਾਜ਼ ਵੈਰੀ ਡਿਫਰੈਂਟ ਫॉर ਮੀ ਕਿਸ ਤਰ੍ਹਾਂ ਤੁਰਦੀ ਹੈ ਕਿਸ ਤਰ੍ਹਾਂ ਬੋਲਦੀ ਹੈ ਕਿਸ ਤਰ੍ਹਾਂ ਵਾਲਨਰੇਬਲ ਹੈ ਸੋ ਆਈ ਥਿੰਕ ਯੂ ਜਸਟ ਪਿਕ ਅਪ ਥਿੰਗਸ you just feel things and that's I think is an enjoyable journey ਹਰੇਕ 'ਚ ਮੈਂ ਆਪਣੇ ਆਪ ਨੂੰ ਉਹਦੇ 'ਚ ਢਾਲ ਦਿੰਦੀ ਹਾਂ ਕਿ ਜੇ ਮੈਂ ਉਹ ਹੁੰਦੀ ਫਿਰ ਕਿਸ ਤਰ੍ਹਾਂ ਕਰਦੀ ਐਂਡ ਆਈ ਥਿੰਕ ਦੈਟ ਬਿਕਮਸ ਈਜ਼ੀ रात ने नाड़ा खिंचना है तो जलेबी घनी ना रात ने नाड़ा खिंचना है तो जलेबी घनी बड़ी लागे थारने अब क्या हो गया समथिंग लाइक दैट आई वुडंट रियली रिमेंबर well there was a time when I thought जब तुसी किसी भी godfather ਦੇ ਬਿਨਾਂ ਆਉਂਦੇ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਮੈਂ ਆਪਣਾ ਪੁਆਇੰਟ ਪ੍ਰੂਵ ਕਰਨਾ ਹੈ that I'm good and I can survive then you say ਕਿ ਅੱਛਾ ਤੁਸੀਂ ਮੈਨੂੰ ਜੋ ਵੀ ਦੇ ਦਿਓ I'll perform and I'll show you I think I crossed that stage now and people unanimously like me for doing what I do and believe in me as an actor लेकिन I think ਹੁਣ ਮੇਰਾ ਟਾਈਮ ਹੈ ਕਿ ਜਿੱਥੇ ਮੈਨੂੰ ਲੱਗਦਾ ਹੈ ਕਿ ਹੁਣ ਚੂਜ਼ੀ ਕਰਾਂ ਜੋ ਬਹੁਤ ਇੱਕ ਤੁਹਾਡਾ ਜਿਹੜਾ ਪਰਸੈਪਸ਼ਨ ਬਣ ਗਿਆ ਲੋਕਾਂ ਨੂੰ ਕਿ ਜਦ ਜੇ ਦਿਵਿਆ ਕੁਝ ਕਰੇਗੀ ਤੇ ਵੱਖਰਾ ਹੀ ਕਰੇਗੀ ਸੋ ਆਈ ਵਾਂਟ ਟੂ ਮੇਨਟੇਨ ਦੈਟ ਥੈਂਕਫੁਲੀ ਪਿਕਚਰਾਂ ਮੇਰੀਆਂ ਹੁਣ ਬਹੁਤ ਚੰਗੀਆਂ ਆਈਆਂ ਮੋਨਿਕਾ ਆਈ ਵੇਅਰ ਇਟ ਗਿਵ ਮੀ ਮਤਲਬ ਪੂਰੀ ਇੰਡਸਟਰੀ ਦੀਆਂ ਸਿਫਤਾਂ ਮਿਲੀਆਂ ਇੱਕ ਅਲੱਗ ਜਾਣ ਪਹਿਚਾਣ ਮਿਲੀ ਇੱਕ ਬੋਲਡ ਇਮੇਜ ਮਿਲੀ ਫਿਰ ਹੁਣ ਸਟੈਨਲੀ ਕਾ ਡੱਬਾ ਆਈ ਵਿਚ ਅਗੇਨ ਵਾਜ਼ ਅ ਵੈਰੀ ਨਾਈਸ ਫਿਲਮ ਐਂਡ ਬਹੁਤ ਚੰਗਾ ਲੱਗਦਾ ਸੁਣ ਕੇ ਕਿ ਲੋਕ ਪਿਕਚਰ ਦੇਖਣ ਜਾ ਰਹੇ ਨੇ ਤੇ ਟਿਕਟਾਂ ਨਹੀਂ ਮਿਲ ਰਹੀਆਂ ਇਟਸ ਗੋਇੰਗ ਹਾਊਸਫੁੱਲ and now I have Sanjay Leela Bansali's film coming up
and there are two other big films. I'm choosing my films now, and I think that's right now the mantra for me कि जे मेरा बहुत जी भी करे कोई फिल्म करन ਨੂੰ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿ ਉਹ ਫਿਲਮ ਲੋਕਾਂ ਤਾਈਂ ਪਹੁੰਚਦੀ ਹੈ ਚੰਗੀ ਤਰ੍ਹਾਂ ਕਿ ਨਹੀਂ ਪਹੁੰਚਦੀ. I'll take up only those kind of films. Well, Gudiya is not one of my very favorite films though. ਮੈਨੂੰ ਸਬਜੈਕਟ ਬਹੁਤ ਚੰਗਾ ਲੱਗਿਆ ਸੀ ਲੇਕਿਨ ਜਿਸ ਤਰ੍ਹਾਂ ਉਹ ਬਣੀ ਜਿਸ ਤਰ੍ਹਾਂ ਬਣੀ ਜਾ ਸਕਦੀ ਸੀ ਉਹਦੇ 'ਚ ਬਹੁਤ ਫਰਕ ਸੀ. ਲੇਕਿਨ ਮੇਰੇ ਨਾਲ ਥੈਂਕਫੁਲੀ ਮੇਰੇ ਕੁਝ ਦੋਸਤ ਸੀਗੇ ਜਿਨ੍ਹਾਂ ਨਾਲ ਕੰਮ ਕੀਤਾ ਜਿਹੜੇ ਬਹੁਤ ਹੀ ਬਿਹਤਰੀਨ ਐਕਟਰਸ ਨੇ. ਸੀਮਾ ਬਿਸਵਾਸ ਤੇ ਰਾਜਪਾਲ ਯਾਦਵ. ਔਖਾ ਰੋਲ ਸੀ ਕਿਉਂਕਿ ਸਾਨੂੰ ਬਹੁਤ ਫਰੀडम ਦਿੱਤਾ ਜਾਂਦਾ ਹੈ ਕਿ ਅਸੀਂ ਉਹ ਕਰੀਏ ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ ਜ਼ਿੰਦਗੀ 'ਚ. ਉਹ ਇੱਕ ਇਹੋ ਜਿਹੀ ਕੁੜੀ ਦੀ ਕਹਾਣੀ ਸੀ ਜਿਹੜੀ ਐਂਡ ਰੀਅਲ ਸਟੋਰੀ ਵਿਚ ਇਜ਼ ਰੀਅਲੀ ਮੋਰ ਸ਼ੌਕਿੰਗ ਕਿ ਜਿਸ ਦਾ ਵਿਆਹ ਹੋਇਆ ਹਸਬੈਂਡ ਚਲਾ ਗਿਆ ਵਾਰ 'ਤੇ ਫਿਰ ਆਇਆ ਨਹੀਂ ਫਿਰ ਦੂਸਰਾ ਵਿਆਹ ਹੋਇਆ and he suddenly came back and he said come back to me. ਤੇ ਇੱਕ ਕੁੜੀ ਦੀ ਜਿਹੜੀ ਜ਼ਿੰਦਗੀ ਆਪਣੇ ਹੱਥ 'ਚ ਹੈ ਹੀ ਨਹੀਂ ਉਹਦੀ ਮਰਜ਼ੀ ਆਪਣੇ ਹੱਥ 'ਚ ਹੈ ਹੀ ਨਹੀਂ ਉਹ ਬਹੁਤ ਔਖਾ ਸੀ ਕਰਨਾ. ਐਂਡ ਆਲਸੋ ਮੇਰੇ ਖਿਆਲ ਆਈ ਥਿੰਕ ਮੈਂ ਬਹੁਤ ਸਾਰੇ ਰੀਅਲ ਲਾਈਫ ਕੈਰੈਕਟਰਸ ਕੀਤੇ ਨੇ ਐਂਡ ਇਟਸ ਵੈਰੀ ਇੰਟਰੀਗਿੰਗ. ਬਹੁਤ ਕਲੋਜ਼ ਫੀਲ ਕਰਦੇ ਹੋ ਤੁਸੀਂ ਉਹਨਾਂ ਕਿਰਦਾਰਾਂ ਦੇ ਕਿ ਇਸ ਤਰ੍ਹਾਂ ਉਹਨਾਂ ਨਾਲ ਹੋਇਆ ਜਿਸ ਨਾਲ ਤੁਸੀਂ ਬਿਲਕੁਲ ਸ਼ਾਇਦ ਰਿਲੇਟ ਵੀ ਨਹੀਂ ਕਰਦੇ. ਲੇਕਿਨ ਇੰਟਰਸਟਿੰਗ ਦੌਰ ਰਿਹਾ ਮੇਰੇ ਕਰੀਅਰ ਦਾ ਜਿੱਥੇ ਮੇਰੇ ਖਿਆਲ ਘੱਟੋ ਘੱਟ ਮੈਂ 7 ਤੋਂ 10 ਫਿਲਮਸ ਇਹੋ ਜਿਹੀਆਂ ਕੀਤੀਆਂ ਨੇ ਜਿਹੜੇ ਰੀਅਲ ਲਾਈਫ ਕੈਰੈਕਟਰਸ ਨੇ. Okay, Bismillah is most definitely not my favorite characters. I don't remember anything out of it. About Welcome to Sajjanpur, I think it was हमार life कोनो life नहीं है क्या. So वो बहुत famous हुआ था and wherever I went everyone used to say that. And which else? Veer Zara of course was a different thing where I said ਸਾਨੂੰ ਪਤਾ ਨਹੀਂ ਸੀ ਕਿ ਤੁਸੀਂ ਆ ਸੋ ਬਟ ਤੁਹਾਨੂੰ ਵੇਖ ਕੇ ਮੈਨੂੰ ਪੱਕਾ ਯਕੀਨ ਹੈ ਕਿ ਤੁਸੀਂ ਜ਼ਾਰਾ ਨੂੰ ਲੈ ਜਾ ਸੋ. ਅੱਛਾ ਮੈਂ ਜੁਲੀਆਂ. Tali Ka Dabba is a very simple role, so there's nothing that I could, even for Umrao Jan, much that it was like playing Shavana's daughter. Great time playing her daughter because she's one of my favorite actors, but there's nothing that I can say about it as such. वो जो कैमरा के सामने डायलॉग होते हैं वो मैं आपके सामने नहीं बोल सकती ऐसे. देखिए ज़िंदगी है और ऐसा तो नहीं है कि हर मोमेंट जो है वो आपका बहुत खुशी का होगा या हर मोमेंट बहुत सैड होगा. ਉੱਥੇ ਕਿਤੇ ਨਾ ਕਿਤੇ ਇੱਕ ਮੋਮੈਂਟ ਤੁਸੀਂ ਜੇ ਹੱਸ ਰਹੇ ਹੋ ਤੇ ਦੂਸਰੇ ਮੋਮੈਂਟ ਸ਼ਾਇਦ ਤੁਸੀਂ ਰੋ ਰਹੇ ਹੋ ਲੇਕਿਨ ਉਹ ਮੇਰੀ ਜ਼ਿੰਦਗੀ ਨਹੀਂ ਹੈ. ਉਹ ਸਾਰਿਆਂ ਦੇ ਨਾਲ ਇਸ ਤਰ੍ਹਾਂ ਹੁੰਦਾ. ਕਈ ਵਾਰ ਬਥੇਰੀ ਵਾਰ ਹੁੰਦਾ ਹੈ ਕਿ ਤੁਸੀਂ ਕੁਝ ਚਾਹੁੰਦੇ ਹੋ ਕਿ ਇਸ ਤਰ੍ਹਾਂ ਹੋਏ ਲੇਕਿਨ ਉਹ ਨਹੀਂ ਹੁੰਦਾ ਲੇਕਿਨ ਠੀਕ ਹੋ ਜਾਂਦਾ ਐਂਡ ਦ ਨੈਕਸਟ ਟਾਈਮ 2 ਦਿਨਾਂ ਬਾਅਦ ਸ਼ਾਇਦ ਕੁਝ ਹੋਰ ਮਚ ਬੈਟਰ comes my way. I remember मैं एक film करना चाहती सी and I was literally finalized for it and I was very happy कि हो रही है picture and all that stuff. But suddenly जाके कुछ इस तरह होया कि वो film हुई नहीं and I got very tense. मैं घर आके बहुत रोई. मैं क्या मम्मी ऐसा हाँ भी होगी सी and then why is it not happening and such a big actor and all that stuff. 3-4 दिन बहुत रो के कटे and then I was fine and after exactly 10 days I got a much bigger film, a much better role and in those dates. So ਜੇ ਮੈਂ ਉਹ ਫਿਲਮ ਕਰ ਲੈਂਦੀ ਮੈਨੂੰ ਉਹ ਮਿਲਣੀ ਨਹੀਂ ਸੀਗੀ. ਸੋ ਆਈ ਥਿੰਕ ਸਭ ਕੁਝ ਲਿਖਿਆ ਹੁੰਦਾ ਕਿਤੇ ਨਾ ਕਿਤੇ. ਜ਼ਿੰਦਗੀ ਹੈ ਮੇਰੇ ਖਿਆਲ ਬਹਾਵ 'ਚ ਕੱਢੀ ਜਾਣੀ ਚਾਹੀਦੀ ਹੈ ਕਿ ਜੇ ਆਇਆ ਤੇ ਕੋਈ ਰੀਜ਼ਨ ਕਰਕੇ ਆਇਆ ਤਾਂ ਚਾਹੇ ਉਹ ਖੁਸ਼ੀ ਹੋਏ ਚਾਹੇ ਗਮ ਹੋਏ. ਮੈਂ ਪਹਿਲਾਂ ਬਹੁਤ ਮਜ਼ਾਕ ਕਰਦੀ ਹੁੰਦੀ ਸੀ ਕਿ ਦੇਖੋ ਹੁਣ ਸਟੇਜ 'ਤੇ ਜਾਣਗੇ ਸਾਰਿਆਂ ਨੂੰ ਥੈਂਕ ਕਰਨਗੇ. ਥੈਂਕ ਮਾਈ ਮਦਰ, ਥੈਂਕ ਮਾਈ ਫਾਦਰ, ਥੈਂਕ ਮਾਈ ਦਿਸ, ਥੈਂਕ ਯੂ ਗੋਡ. ਅਤੇ ਮੈਂ ਸੋਚਦੀ ਸੀ ਇਹਨਾਂ ਕੋਲ ਹੋਰ ਕੁਛ ਨਹੀਂ ਹੈਗਾ ਕਰਨ ਨੂੰ ਲੇਕਿਨ ਜਦ ਤੁਸੀਂ ਆਪ ਪਹੁੰਚਦੇ ਹੋ ਨਾ ਉੱਥੇ ਦੈਟ ਮੋਮੈਂਟ ਇਜ਼ ਨਾਓ, ਦੈਟ ਮੋਮੈਂਟ ਇਜ਼ ਮੈਜੀਕਲ ਐਂਡ ਉਹ ਹੁੰਦਾ ਕਿ ਹੁਣ ਸਾਰਿਆਂ ਨੂੰ ਥੈਂਕ ਯੂ ਕਰ ਦਿਓ. ਪਤਾ ਨਹੀਂ ਇਹ ਮੋਮੈਂਟ ਫਿਰ ਆਉਣਾ ਕਿ ਨਹੀਂ ਆਉਣਾ ਐਂਡ ਆਈ ਐਗਜ਼ੈਕਟਲੀ ਸੈਡ ਦ ਸੇਮ ਥਿੰਗਸ. ਸੋ ਸਭ ਤੋਂ ਪਹਿਲਾਂ ਜਿਹੜਾ ਮੇਰਾ ਵੱਡਾ ਅਵਾਰਡ ਸੀਗਾ ਦੈਟ ਵਾਜ਼ ਆਫ ਕੋਰਸ ਆਈ ਗੋਟ ਦ ਸਮਿਤਾ ਪਾਟਿਲ ਅਵਾਰਡ, ਆਈ ਗੋਟ ਦ ਸਟੇਟ ਨਰਗਿਸ ਦੱਤ ਅਵਾਰਡ ਲੇਕਿਨ ਨੋਮੀਨੇਟ ਹੋਈ ਨੈਸ਼ਨਲ ਅਵਾਰਡਸ ਲਈ. ਲੇਕਿਨ ਸਭ ਤੋਂ ਪਹਿਲਾਂ ਜਿਹੜਾ ਕਮਰਸ਼ੀਅਲ ਅਵਾਰਡ ਮੈਨੂੰ ਮਿਲਿਆ ਸੀ ਦੈਟ ਵਾਜ਼ ਦੀਸ ਸਾਰੇ ਅਵਾਰਡਸ ਫॉर ਵੀਰ ਜ਼ਾਰਾ ਐਂਡ ਮੇਰੇ ਬ੍ਰਦਰ ਦਾ ਬਰਥਡੇ ਸੀ. ਅਸੀਂ ਲੰਡਨ 'ਚ ਗਏ ਸੀ ਅਤੇ ਆਈ ਵਾਜ਼ ਨੋਮੀਨੇਟਡ ਐਂਡ ਮੇਰੇ ਨਾਲ ਬਹੁਤ ਵੱਡੇ ਵੱਡੇ ਨੋਮੀਨੇਸ਼ਨ ਸੀਗੇ. there was ਰਾਨੀ ਮੁਖਰਜੀ ਫॉर युवा ਐਂਡ ਸਮਥਿੰਗ ਐਂਡ ਬਹੁਤ ਸਾਰੇ ਐਂਡ ਬਿਲਕੁਲ ਮੈਨੂੰ ਉਮੀਦ ਨਹੀਂ ਸੀ ਕਿ ਇੱਥੇ ਕੁਛ ਹੋਏਗਾ ਐਂਡ ਆਈ ਵਾਜ਼ ਲਾਈਕ ਮੇਰੇ ਬ੍ਰਦਰ ਨੇ ਮੇਰਾ ਹੱਥ ਟਾਈਟ ਫੜਿਆ ਹੋਇਆ and then they said the award goes to and I was like it's gone, it's going to one of the bigger stars
and then they took my name and I was numb. And I remember one thing which was very special. वो ऐसी कि जब मैं तुरन लगी award लेने वास्ते, there were people who actually stood up to to congratulate me. ਉਹਨਾਂ ਦੀ ਜਿਹੜੇ ਚਿਹਰਿਆਂ ਤੇ ਮੈਨੂੰ ਜੈਨੂਇਨ ਖੁਸ਼ੀ ਦਿਸੀ, ਉਹ ਮੈਨੂੰ ਬਹੁਤ ਚੰਗਾ ਲੱਗਿਆ, which said you it's a well deserved award, and I felt really nice. And I thought ਸਭ ਤੋਂ best birthday gift ਜੇ ਮੈਂ ਆਪਣੇ brother ਨੂੰ ਦੇ ਸਕਦੀ ਸੀ, I think that was that, and very beautiful moment. ਜਾਂ ਮੇਰਾ ਥੋੜਾ ਜਿਹਾ ਦਿਮਾਗ ਸਟਕਿਆ ਹੁੰਦਾ ਹੈ, ਮੈਂ ਬਹੁਤ ਐਕਚੁਅਲੀ ਨਖਰੇ ਮਾਰਦੀ ਹਾਂ ਕੁਝ ਲੈਣ ਵਾਸਤੇ, ਲੇਕਿਨ ਜਦ ਲੱਗਦਾ ਹੈ ਕਿ ਠੀਕ ਹੈ ਦਿਲ ਨੂੰ ਚੰਗਾ ਲੱਗ ਗਿਆ, ਫਿਰ ਕੁਝ ਵੀ ਹੋਇਆ I'll do it. शन्नो की शादी they were after my life के ज़रूर करना है. It was on my big fat Greek wedding, and the nicer thing was कि weekly सीगा, and director बहुत अच्छे सीगे जिन्होंने बहुत सारियाँ फिल्मां बनाई हैं, cast बहुत ही अच्छी सी, and somehow they got stuck कि दिव्या करेगी नहीं तो ऐसी सीरियल नहीं बनाना. I said मैं नहीं करना. So I said तुसी बन लोगे, मैनू बनने जाना नहीं चंगा लगता कि तुसी फिर सैट ते गए हो वही किरदार कर रहे हो, फिर सैट ते गए हो वही कर रहे हो. So I feel very restless. I said मैं नहीं करना. They said अच्छा एक काम कर. They were very sweet about it. UTV and I became very good friends after that. They said अच्छा काम कर, थोड़े ਜਿਹੇ एपिसोड कर ले साडे ਲਈ, फिर ਅਸੀਂ ऑफर कर देंगे. I said ठीक है, that's done. ਅਸੀਂ ਸ਼ੁਰੂ ਕੀਤਾ ਕਰਨਾ, and ਹੌਲੀ ਹੌਲੀ I think I started loving Shanno, and ਜਿੱਥੇ ਜਾਵਾਂ ਉੱਥੇ ਸਾਰੀ ਆਂਟੀਆਂ ਮੇਰੇ cheeks ਫੜਨ and can Shanno you're really sweet and all that stuff, and slowly gradually I started enjoying it. And but yeah, after 1.5 years it was done. It was like please I'm bored now, and ਇਹ ਗੱਲ ਚੰਗੀ ਲੱਗਦੀ ਹੈ ਕਿ ਹੁਣ ਕਿਤੇ ਵੀ ਕਿਸੇ ਸੈੱਟ ਤੇ ਜਾਉਂਦੀ ਹਾਂ ਤੇ ਵੱਖਰਾ ਰੋਲ ਹੁੰਦਾ ਹੈ, ਵੱਖਰੇ ਲੋਕ ਹੁੰਦੇ ਨੇ, ਵੱਖਰਾ ਮਾਹੌਲ ਹੁੰਦਾ ਹੈ. So I think that keeps you going rather than just go to same set and do the same thing. Oh no, I was wearing a huge body suit, and ਰੋਜ਼ ਮੈਨੂੰ ਯਾਦ ਸੀ ਗਰਮੀ 'ਚ ਸ਼ੂਟ ਕਰਦੇ ਸੀ ਤੇ ਕਿਉਂਕਿ ਉਹਨੂੰ ਮੋਟੀ ਵਿਖਾਇਆ ਸੀ ਤੇ ਇੰਨਾ ਸਾਰਾ ਗਰਮ ਫੋਮ ਦਾ ਬੋਡੀ ਸੂਟ ਮੈਨੂੰ ਪਾਉਣਾ ਪੈਂਦਾ ਸੀ ਤੇ ਇਟ ਵਾਸ ਟੈਰੀਬਲ. ਚਾਹੇ ਤੁਸੀਂ ਲੂ ਜਾਣਾ ਹੋਏ, ਚਾਹੇ ਤੁਸੀਂ ਬਿਨਾਂ ਏਸੀ ਦੇ ਸ਼ੂਟ ਕਰ ਰਹੇ ਹੋ, ਬੈਂਡ ਪੈ ਜਾਂਦਾ ਸੀ ਯਾਰ. ਸੋ ਦੈਟ ਵਾਸ ਰੀਅਲੀ ਟਫ, ਬਟ ਯਾ ਅਦਰਵਾਈਜ਼ ਐਂਡ ਫਿਰ ਕੁਕਿੰਗ ਔਰ ਢਾਬੇ 'ਚ ਪਰਾਂਠੇ ਬਣਾਉਣੇ ਤੇ ਸਾਰੀ ਗਰਮੀ ਡਬਲ ਮੇਰੇ ਉੱਤੇ. ਬਟ ਯਾ ਬਿਕੋਜ਼ ਸਾਰੇ ਇੰਨੇ ਸਵੀਟ ਸੀਗੇ ਉੱਥੇ, ਤੁਹਾਡਾ ਯੂਨਿਟ ਕਿਸ ਤਰ੍ਹਾਂ ਦਾ ਹੈ ਉਹ I really enjoyed. And but yeah, chulbulapan, yes, I think Shanno and I are pretty similar. I think मेरा एक रब नाल कनेक्ट है, जिथे किते ना किते मैनू गाइड करते रहंदे हैं कि जो कर रही हैं वो सही है या गलत है. I think after Suraksha I did another film called Agni Sakshi. Multi starrer ਸੀਗੇ ਤੇ ਮੈਨੂੰ ਬਹੁਤ ਹੁੰਦਾ ਸੀ ਕਿ ਯਾਰ ਮੈਂ ਮਲਟੀ ਸਟਾਰਰ 'ਚ they used to say ਕੁੜੀ ਹੈ ਉਹਦੀ ਸ਼ਕਲ ਨਾ ਮਨੀਸ਼ਾ ਕੋਰਾਲਾ ਵਰਗੀ ਹੈ ਤੇ ਹੱਸਦੀ ਬਹੁਤ ਪਿਆਰਾ. ਤੇ I said is this my identity that I look like Manisha Koirala and I have a good smile? This is not it. मैं ਇੱਥੇ ਲੁਧਿਆਣਾ ਛੱਡ ਕੇ ਇਸ ਵਾਸਤੇ ਥੋੜੀ ਆਈ ਹਾਂ. So then I just prayed to God. I said listen God, ਜੇ ਤੁਸੀਂ ਕੁਝ ਅੱਛਾ ਦੇਣਾ ਤਾਂ ਦੇ ਦਿਓ, ਨਹੀਂ ਤਾਂ ਮੈਂ ਵਾਪਸ ਚਲੇ ਜਾਣਾ ਬੰਬੇ ਤੋਂ. You won't believe it. In 2 days time I got a call for Train to Pakistan. Train to Pakistan ਇੱਕ ਛੋਟੀ ਬੱਚੀ ਦਾ ਰੋਲ ਸੀ, 15-16 ਸਾਲ ਦੀ ਕੁੜੀ ਦਾ, ਜਿਹੜੀ ਕਿ ਪ੍ਰੋਸਟੀਟਿਊਟ ਹੈ. ਖੁਸ਼ਵੰਤ ਸਿੰਘ ਦਾ ਨਾਵਲ ਸੀ, ਐਂਡ ਮੈਂ ਬੜੇ ਆਪਣੇ ਗਲੈਮਰਸ ਫੋਟੋਜ਼ ਲੈ ਕੇ ਪੈਮਲਾ ਰੁਕਸ ਜਿਹੜੀ ਡਾਇਰੈਕਟਰ ਸੀਗੇ, ਉਹ ਸ਼ੀ ਇਜ਼ ਨੋ ਮੋਰ ਨਾਓ ਵੈਰੀ ਅਨਫੋਰਚੂਨੇਟਲੀ, ਉਹਨਾਂ ਨੂੰ ਮਿਲਣ ਗਈ. And she looked at me, मैं क्या look at my pictures, and she looked at the pictures and मैंने वेख्या, she said pictures हटा दे, मैं glamorous वेखनी ही नहीं, मैंने तू जिस तरह दी है उस तरह ही चंगी लगदी है. And that role was something that got me nominated for the national awards. That role was something जिन्हें मैंने जिस तरह के मेकर्स नाल मैं काम करना चाहती सी, चाहे वो शाम बेनेगल होन, चाहे सारे सीरियस डायरेक्टर्स, they took notice of me कि वो कुड़ी कौन है. It got me my first very important Punjabi film, Shaheed Mohabbat, because Manjeet ji I remember said वही कुड़ी करेगी ये रोल, and I think yeah of course that was a great opening. And मैंने roles मिलने शुरू हो गए जिस तरह दे acting oriented roles मैं करना चाहती सी, not just smile and say I look like Manisha Koirala, no. I would like to just have an identity. So gradually yes, I was known as an actor and I'm glad about that. ਸਭ ਤੋਂ ਪਹਿਲਾ ਅਮਾਉਂਟ ਜਿਹੜਾ ਮੈਨੂੰ ਮਿਲਿਆ ਸੀਗਾ ਉਹ ਜਲੰਧਰ ਦੂਰਦਰਸ਼ਨ ਨੇ ਦਿੱਤਾ ਸੀ ਮੈਨੂੰ. ਮੈਂ ਸਕੂਲ ਵੱਲੋਂ ਗਈ ਸੀ ਪਰਫਾਰਮ ਕਰਨ ਵਾਸਤੇ, ਐਂਡ ਸਾਡਾ ਸਟੇਜ ਦਾ ਪਰਫਾਰਮੈਂਸ ਸੀ ਤੇ ਉਹਨਾਂ ਦੇ ਨਵੇਂ ਸਾਲ ਦੇ ਕੁਝ ਹੁੰਦੇ ਨੇ ਤੇ ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਬੁਲਾਇਆ ਸੀ ਪਰਫਾਰਮ ਕਰਨ ਵਾਸਤੇ. ਐਂਡ ਆਈ ਰਿਮੈਂਬਰ ਆਈ ਗੋਟ 500 ਰੁਪੀਜ਼ ਚੈੱਕ,
and I don't think I even deposited it because I was too happy just seeing कि ये check है, check होता क्या ये भी नहीं पता था. And I used to just show it to my friends, see I got a check. वो किथे गया मैंने पता नहीं, but yeah, I didn't spend it. I remember it was very close. किते किताब च किते पूजा खाने च मैं रखता सीगा तो खर्चिया नहीं सीगा. I don't remember. I spent it. ਇਹ ਬਹੁਤ ਹੀ ਇੰਟਰਸਟਿੰਗ ਇੱਕ ਗੱਲ ਹੋਈ ਸੀ ਕਿ ਅਸੀਂ ਇੱਕ ਇਵੈਂਟ 'ਤੇ ਗਏ ਸੀ ਐਂਡ ਉੱਥੇ ਅਮੋਲ ਗੁਪਤੇ ਮੈਨੂੰ ਮਿਲੇ ਐਂਡ ਅਸੀਂ ਇੱਕ ਬੱਚਿਆਂ ਦੀ ਫਿਲਮ ਵੇਖ ਰਹੇ ਸੀ ਐਂਡ ਆਈ ਰਿਮੈਂਬਰ ਅਸੀਂ ਦੋਨੋਂ ਰੋ ਰਹੇ ਸੀ ਉਹਨਾਂ ਦੀ ਅੱਖਾਂ 'ਚ ਵੀ ਅਥਰੂ ਸੀ ਐਂਡ ਆਈ ਵਾਸ ਆਲਸੋ ਕ੍ਰਾਈਂਗ ਐਂਡ ਉਹ ਰੋਂਦਿਆਂ ਅਸੀਂ ਇੱਕ ਦੂਸਰੇ ਨੂੰ ਹੈਲੋ ਕਿਹਾ. ਇਟ ਵਾਸ ਅ ਵੈਰੀ sweet moment and he said कल की कर रही है तू. मैं कहा जी कुछ नहीं. he said ऑफिस आएगी. कहाँ ज़रूर आऊँगी. एंड अमोल गुप्ते का काम मैं बहुत पसंद किया है तारे ज़मीन पे एंड आई थिंक इज़ अ वेरी पैशनेट मेकर एंड अ वेरी जेन्युइन पर्सन एंड मिल के आई. उन्होंने क्या मैं एक वर्कशॉप फिल्म बना रहे हैं स्टैंडी का डब्बा एंड एक इंग्लिश टीचर का किरदार है जी सारे बच्चों की हार्ट थ्रॉब है एंड आई नीड अ प्रिटी फेस ऑफ कोर्स लेकिन आई नीड अ गुडनेस ऑन द फेस विच आई डोंट सी अराउंड विच आई थॉट वॉज वेरी स्वीट ऑफ हिम एंड विल यू डू इट. आई सेड ऑफ कोर्स आई डू इट. ਤੇ ਬੱਚਿਆਂ ਨਾਲ ਮਤਲਬ ਅਸੀਂ ਜਾਣਾ ਕਿਤੇ ਕੋਈ ਵੈਨਿਟੀ ਵੈਨਸ ਨਹੀਂ ਕੋਈ ਮੇਕਅਪ ਸਾਡਾ ਜਿਹੜਾ ਇੰਟਾਵਰੇਜ ਹੁੰਦਾ ਹੈ ਸਟਾਫ ਦਾ ਕੋਈ ਕੁਛ ਨਹੀਂ ਬੱਚਿਆਂ ਨਾਲ ਸਕੂਲ 'ਚ ਕਲਾਸ 'ਚ ਜਾਣਾ ਐਂਡ ਉੱਥੇ ਰਿਹਰਸਲਸ ਕਰਨੀਆਂ ਉੱਥੇ ਹੀ ਤਿਆਰ ਹੋਣਾ ਐਂਡ ਆਈ ਥਿੰਕ ਵਾਟ ਕੇਮ ਆਊਟ ਔਨ ਸਕਰੀਨ ਵਾਸ ਸ਼ੀਅਰ ਮੈਜਿਕ. आई रिमेंबर मैं अमोल ने क्या मैंने स्क्रिप्ट दे दो. ही सेड हाँ क्लास 4th की इंग्लिश किताब पढ़. आई सेड हाँ. ही लाइक क्लास 4 की इंग्लिश किताब पढ़ दैट्स योर होमवर्क. सो आई वाज लाइक वेरी सरप्राइज कि मैंने किताब पढ़न ਨੂੰ ਕਿਉਂ ਕਹਿ ਰਹੇ ਹੋ ਵੀ ਕਲਾਸ 4 ਦੀ. आई रियलाइज कि चौथी क्लास ਦੇ ਬੱਚਿਆਂ ਨੂੰ ਆਪਣੇ ਲੈਸਨਸ ਤਾਂ ਪੜ੍ਹੇ ਹੋਏ ਯਾਦ ਨੇ ਬੜੀ ਜਿਹੜੀ ਟੀਚਰ ਬਣੀ ਹੈ ਬਹੁਤ ਸਟੈਂਡਰਡ ਦਾ ਤਾਂ ਸਾਰਾ ਭੁੱਲ ਗਈ ਹੋਣੀ ਹੈ. ਸੋ आई नीडेड टू रिमेंबर एवरीथिंग which really helped me because I think ਜਿਹੜੇ moments ਅਸੀਂ ਕੈਚ ਕੀਤੇ ਤੇ ਬੱਚੇ ਨੇ spontaneous actors ਹੁੰਦੇ ਨੇ ਉਹਨਾਂ ਨੂੰ ਰਿਐਕਟ ਕਰਨਾ immediately was something that I learned and ਇਸ ਤਰ੍ਹਾਂ ਦੇ experience ਹਰ ਵਾਰ ਹਰ ਫਿਲਮ 'ਚ ਹਰ ਐਕਟਰ ਨੂੰ ਨਹੀਂ ਮਿਲਦੇ and I think I'm truly special to have gotten that. You see me in July with Sanjay Leela Bansali's film. That's one of my real big films and again one of the nicest roles I have done. And I think they've made me look really nice in the film and I'm playing this naughty saucy sexy girl and I'm sure thonu changa. I think one thing I'm very sure of कि कोशिश करती हूँ. I don't know अगर मैं successful हूँ इसमें कि नहीं कि मैं वो ना करूँ जो मैं पहले कर चुकी हूँ. So I hope you'll find a different side of me. It's very saucy and I'm sure लड़कों को बहुत अच्छा लगेगा.